ताजातरीन खबरों के लिए प्राइम न्यूज 24 को सब्सक्राइब करें और बेल आइकन का बटन दबाएं। नमस्कार, आप देख रहे हैं प्राइम न्यूज 24, मैं हूं कृतिका। बीती देर शाम को बटाला के नज़दीक गांव सेद मुबारक में एक वकील की तरफ से गांव के 3 नौजवानों पर गोलियां दाग दी गईं और उन नौजवानों में से एक के सिर में गोली लगी थी और उसकी देर रात इलाज के दौरान मौत हो गई। उधर पुलिस की तरफ से इस मामले में केस दर्ज कर कानूनी कार्रवाई शुरू कर दी है। उधर इस मामले में अभी आरोपी वकील गुरदीप सिंह फरार है और आज मृतक नौजवान मनजोत सिंह की लाश का पोस्टमार्टम सिविल अस्पताल बटाला में करवाया जा रहा है, जबकि वहां पहुंचे युद्ध अकाली नेता रविकरण सिंह कहलों ने कहा कि मनजोत सिंह अकाली दल पार्टी का वर्कर है और उनके परिवार ने सरपंच के चुनाव में अकाली पार्टी की तरफ से चुनाव भी लड़े हैं। और अकाली नेता रविकरण सिंह कहलों ने आरोप लगाया कि जिसने गोली चलाई है वह एक वकील है और कांग्रेस पार्टी से संबंध रखता है और वे पंजाब के मंत्री तृप्त राजेंद्र सिंह बाजवा की शह पर ही गांव में कब्जा कर रहा था और उनके पार्टी के वर्कर मनजोत सिंह और साथी नौजवानों ने उसे जब रोका तो इस पर ही गुरदीप सिंह ने गोली से हमला कर दिया। रविकरण सिंह कहलों ने कहा कि वह और उनकी अकाली दल पार्टी मृतक नौजवान के परिवार के साथ खड़ी है और इंसाफ के लिए हर संभव कदम उठेंगे और इसके साथ ही उन्होंने कहा कि अकाली दल पार्टी प्रधान सुखबीर सिंह बादल के साथ मिलकर इस मामले में परिवार को इंसाफ दिलाने के लिए अगली रणनीति तय करेंगे। ਜਿਹੜਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਕਤਲ ਹੋਇਆ ਇਹਦੇ ਵਿੱਚ ਵੀ ਕਾਂਗਰਸ ਦਾ ਸਿੱਧਾ ਸਿੱਧਾ ਹੱਥ ਆ। ਕਾਂਗਰਸ ਦੇ ਉਹ ਵਕੀਲ ਜਿਹੜਾ ਗੁਰਦੀਪ ਸਿੰਘ ਆ ਉਹ ਕਾਂਗਰਸ ਦਾ ਸਰਗਰਮ ਵਰਕਰ ਆ, ਉਹਨੇ ਛੱਪੜ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਛੱਪੜ 'ਤੇ ਜਦੋਂ ਕਬਜ਼ਾ ਕਰਨ ਤੋਂ ਸਾਡੇ ਆ ਮੁੰਡਾ ਜਿਹੜਾ ਆਗੂ ਆ ਮਨਜੋਤ ਸਿੰਘ ਤਾਂ ਸਾਰਿਆਂ ਨੇ ਜਿੰਨੇ ਪਿੰਡ ਦੇ ਸਾਰੇ ਆਗੂ ਸਾਹਿਬਾਨ ਇਹਨਾਂ ਨੇ ਜਾ ਕੇ ਇਹਨਾਂ ਨੂੰ ਬੇਨਤੀ ਵੀ ਕੀਤੀ ਤਾਂ ਰੋਕਿਆ ਵੀ ਇਹ ਨਾ ਕੰਮ ਕਰੋ ਇਹੋ ਜਿਹਾ ਕੰਮ, ਕਿਉਂਕਿ ਛੱਪੜ ਸਾਂਝਾ ਵਾ। ਪਰ ਕਿਉਂਕਿ ਪੰਚਾਇਤ ਮੰਤਰੀ ਸਰਦਾਰ ਅਤੇ ਪ੍ਰਜਿੰਦਰ ਸਿੰਘ ਬਾਜਵਾ ਨੇ ਸਾਡੇ ਹਲਕੇ ਦੇ ਉਹ ਵਜ਼ੀਰ ਨੇ ਅਤੇ ਪੰਜਾਬ ਦੇ ਵਿੱਚ 2 ਨੰਬਰ ਦਾ ਉਹਨਾਂ ਦਾ ਰੁਤਬਾ, ਉਹਨਾਂ ਦੀ ਸ਼ਹਿ ਪ੍ਰਾਪਤ ਸੀ ਉਹਨਾਂ ਨੂੰ ਅਤੇ ਉਹਨਾਂ ਨੇ ਕਿਸੇ ਦੀ ਪਰਵਾਹ ਨਾ ਕਰਦਿਆਂ ਦੇਖੋ ਤੁਸੀਂ ਸ਼ਰੇਆਮ ਆਪਣੇ ਪਤਾ ਨਹੀਂ ਵੈਪਨ ਉਹਦਾ ਆਪਣਾ ਸੀ ਕਿ ਉਹਦੇ ਭਰਾ ਦਾ ਸੀ ਕਿ ਕਿਸੇ ਫੈਮਿਲੀ ਮੈਂਬਰ ਦਾ ਸੀ, ਉਹ ਲਿਆ ਕੇ ਸ਼ਰੇਆਮ ਸਿਰ ਦੇ ਵਿੱਚ ਗੋਲੀ ਮਾਰੀ ਗਈ। ਅਤੇ ਮੈਂ ਅਤੇ ਪੁਲਿਸ ਵਾਲਿਆਂ ਨੂੰ ਰਾਤੀ ਵੀ ਆਏ ਸੀ ਸਾਰੇ, ਮੈਂ ਇਹਨਾਂ ਨੂੰ ਇੱਕੋ ਬੇਨਤੀ ਕੀਤੀ ਸੀ, ਮੈਂ ਕਿਹਾ ਸਾਨੂੰ ਇਨਸਾਫ ਦਿਓ। FIR ਦਰਜ ਹੋ ਗਈ ਆ ਕਿਉਂਕਿ ਇਹਨਾਂ ਦੀ ਮਜਬੂਰੀ ਸੀ, ਇਹਨਾਂ ਨੇ FIR ਦਰਜ ਕਰ ਲਈ ਆ। ਪਰ ਮੈਨੂੰ ਪਤਾ ਕਿ ਹੁਣ ਬਾਜਵਾ ਸਾਹਿਬ ਦੀ ਸ਼ਹਿ 'ਤੇ ਇਹਨਾਂ ਨੇ ਕਿਸੇ ਦੀ ਗ੍ਰਿਫਤਾਰੀ ਨਹੀਂ ਕਰਨੀ, ਕਿਉਂਕਿ ਜਦੋਂ ਇੱਕ ਵਜ਼ੀਰ ਦਾ ਦਬਾਅ ਹੋਵੇ, ਪਹਿਲਾਂ ਵੀ ਤੁਸੀਂ ਦੇਖਿਆ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਉਸ ਵਜ਼ੀਰ ਦਾ ਦਬਾਅ ਸੀ ਅਤੇ ਉਹਦੇ ਕਰਕੇ ਇਹਨਾਂ ਨੇ 3 ਮਹੀਨੇ ਉਹਨਾਂ ਨੂੰ ਮੌਕਾ ਦਿੱਤਾ ਅਤੇ ਉਹ ਬੰਦੇ ਘਰਾਂ 'ਚੋਂ ਫਰਾਰ ਰਹੇ ਅਤੇ ਹੁਣ ਇਹਨਾਂ ਨੂੰ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਕਰਨਾ। ਕਿਉਂਕਿ ਮੈਂ ਹੁਣ ਹਾਲੀ ਕੋਈ ਗੱਲ ਨਹੀਂ ਕਰਨੀ ਕਿ ਅਸੀਂ ਕੀ ਸਾਡਾ ਲਾਈਨ ਆਫ ਐਕਸ਼ਨ ਕੀ ਹੋਊਗਾ, ਮੈਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਗੱਲ ਕਰਨੀ, ਹਾਲੀ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਗੱਲ ਕਰਕੇ ਉਸ ਤੋਂ ਬਾਅਦ ਮੈਂ ਆਪਣਾ ਲਾਈਨ ਆਫ ਐਕਸ਼ਨ ਦੇਣਾ। ਹਾਲੀ ਮੈਂ ਬਸ ਇੰਨੀ ਗੱਲ ਕਰਨੀ ਕਿ FIR ਦਰਜ ਕਰ ਦਿੱਤੀ ਆ, ਹੁਣ ਪੋਸਟਮਾਰਟਮ ਹੋਣ ਲੱਗਾ ਵਾ, ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਅਸੀਂ ਅਗਲੀ ਗੱਲ ਕਰ ਰਹੇ ਕੀ ਕਰਨੀ ਆ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਮੇਰੇ ਭਰਾ ਨੇ, ਮੇਰੇ ਸਾਰਾ ਪਰਿਵਾਰ ਹੈ ਅਤੇ ਮੈਂ ਆਪਣੇ ਪਰਿਵਾਰ ਦੇ ਨਾਲ ਡਟ ਕੇ ਖੜ੍ਹਾਂ। ਮੈਨੂੰ ਜੋ ਵੀ ਕਰਨਾ ਪਿਆ, ਕਿਸੇ ਹੱਦ ਤੱਕ ਵੀ ਜਾਣਾ ਪਿਆ, ਮੈਂ ਇਹਨਾਂ ਨੂੰ ਆਪਣੇ ਪਰਿਵਾਰ ਨੂੰ ਇਨਸਾਫ ਲੈ ਕੇ ਦੇਣਾ, ਚਾਹੇ ਮੇਰਾ ਜਿੰਨਾ ਮਰਜ਼ੀ ਨੁਕਸਾਨ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਮੇਰੇ ਵਰਕਰ ਜਿਹੜੇ ਸਾਰੇ ਸਾਡੇ ਜਿਹੜੇ ਨੇ, ਸਾਡੇ ਵਰਕਰ ਚਟਾਨ ਵਾਂਗੂ ਖੜ੍ਹੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਜਿਹੜੀ ਸਾਡੀ ਵਰਕਰਾਂ ਦੇ ਨਾਲ ਖੜੀ ਹੈ ਅਤੇ ਅਸੀਂ ਵਰਕਰਾਂ ਦੇ ਸਿਰ 'ਤੇ ਲੜਾਈ ਲੜਦੇ ਹਾਂ, ਕਿਉਂਕਿ ਵਰਕਰ ਹੀ ਜਾ ਕੇ ਸਾਡੀ ਜਿਹੜੀ ਆ ਪਿੰਡਾਂ ਦੇ ਵਿੱਚ ਗੱਲ ਕਰਦੇ ਨੇ। ਅਸੀਂ ਤਾਂ ਸਿਰਫ ਜਾ ਕੇ ਬਾਹਰੋਂ ਜਾ ਕੇ ਵੋਟ ਮੰਗਣ ਜਾਂਦੇ ਹਾਂ, ਪਰ ਸਾਰਾ ਜਿਹੜਾ ਸਾਡਾ ਕੰਮ ਕਰਦੇ ਨੇ ਸਾਡੇ ਵਰਕਰ ਜਿਹੜੇ ਸਾਡੀਆਂ ਰੀੜ੍ਹ ਦੀ ਹੱਡੀ ਨੇ, ਉਹਨਾਂ ਦਾ ਜਿਹੜਾ ਵਾ ਮੈਂ ਸਾਥ ਡਟ ਕੇ ਦੇਣਾ, ਇਨਸਾਫ ਲੈ ਕੇ ਦੇਣਾ। ਪ੍ਰਾਈਮ ਨਿਊਜ਼ 24 ਕੇ ਲੀਏ ਗੁਰਦਾਸਪੁਰ ਸੇ ਜਤਿੰਦਰ ਕੁੰਡਲ ਕੀ ਰਿਪੋਰਟ।